हाँ जी स्टूडेंट्स, जो 6th चैप्टर है प्लैनिंग, वो नैक्सट टॉपिक है कैरेक्टरिस्टिक्स फीचर और नेचर ऑफ प्लैनिंग। सो सब तो पहला आप फस्ट पॉइंट देखते हैं, प्लैनिंग इज़ एन इंटलैक्चुअल प्रोसैस। प्लैनिंग एक इंटलैक्चुअल प्रोसैस किमें आ, प्लैनिंग द प्रोसैस ऑफ थिंकिंग बिफोर डूइंग। असल दे प्लैनिंग किमें करते हैं असीं, सब तो पहला कोई किसी भी काम नूं करन तो पहला चीज़ आप दिमाग 'च सोचते हैं, ठीक है, उन्होंने असीं प्लैनिंग करना कहने हैं। फॉर प्लैनिंग इट इज़ एसेंशियल टू हैव फार साइटेडनैस, इंटैलीजेंट इमैजीनेशन एंड द एबिलिटी टू टेक एप्रोप्रिएट डिसीजनस। सो जे ਅਸੀਂ ਵਧੀਆ ਤਰੀਕੇ ਨਾਲ ਪਲੈਨਿੰਗ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਕੀ ਹੋਣਾ ਚਾਹੀਦਾ ਵਾ, ਫਾਰ ਸਾਈਟਡਨੈਸ ਹੋਣੀ ਚਾਹੀਦੀ, ਮਤਲਬ ਦੂਰ ਅੰਦੇਸ਼ ਹੋਣਾ ਚਾਹੀਦਾ ਵਾ, ਇੱਕ ਇੰਟੈਲੀਜੈਂਟ ਇਮੈਜੀਨੇਸ਼ਨ ਹੋਣੀ ਚਾਹੀਦੀ ਵਿੱਚ, ਐਂਡ ਇੱਕ ਅਬਿਲਿਟੀ ਹੋਣੀ ਚਾਹੀਦੀ, ਯੋਗਤਾ ਹੋਣੀ ਚਾਹੀਦੀ ਜਿਹਨਾਂ ਅਸੀਂ ਸਹੀ ਡਿਸੀਜ਼ਨਸ ਲੈ ਸਕੀਏ। ਫੈਕਟਸ ਐਂਡ ਸਿਚੁਏਸ਼ਨਸ ਕੈਨ ਬੀ ਇਵੈਲੂਏਟਡ ਓਨਲੀ ਵਿਦ ਦ ਹੈਲਪ ਆਫ ਸੱਚ ਇੰਟਲੈਕਚੁਅਲ ਕੁਆਲਿਟੀਜ਼। ਹੁਣ ਜੇ ਆਪਾਂ ਪਿਛਲੇ ਕੋਈ ਫੈਕਟਸ ਜਾਂ ਕੋਈ ਪਿਛਲੀਆਂ ਸਿਚੁਏਸ਼ਨਸ ਨੂੰ ਇਵੈਲੂਏਟ ਕਰਨਾ ਚਾਹੁੰਦੇ ਹਾਂ, ਮਤਲਬ ਉਹਨਾਂ ਨੂੰ ਆਪਾਂ ਦੇਖਣਾ ਚਾਹੁੰਦੇ ਪਹਿਲਾਂ ਕਿਵੇਂ ਹੋਈ ਸੀ ਚੀਜ਼ ਅਤੇ ਉਹਦੇ ਹਿਸਾਬ ਨਾਲ ਅੱਗੇ ਫਿਊਚਰ 'ਚ ਕੀ ਹੋ ਸਕਦਾ, ਤਾਂ ਇਹ ਅਸੀਂ ਉਦੋਂ ਹੀ ਇਵੈਲੂਏਟ ਕਰ ਪਾਵਾਂਗੇ ਜਦੋਂ ਸਾਡੇ ਵਿੱਚ ਜਿਹੜੀਆਂ ਇੰਟਲੈਕਚੁਅਲ ਕੁਆਲਿਟੀਜ਼ ਉੱਪਰ ਲਿਖੀਆਂ ਨੇ ਉਹ ਹੋਣਗੀਆਂ। ਦੈਨ ਪਲੈਨਸ ਕੈਨ ਬੀ ਫਾਰਮੂਲੇਟਡ, ਫਿਰ ਅਸੀਂ ਪਲੈਨਸ ਨੂੰ ਬਣਾ ਸਕਾਂਗੇ। ਸੋ ਦਸ ਪਲੈਨਿੰਗ ਇਜ਼ ਐਨ ਇੰਟਲੈਕਚੁਅਲ ਪ੍ਰੋਸੈਸ। ਇਸੇ ਕਰਕੇ ਅਸੀਂ ਪਲੈਨਿੰਗ ਨੂੰ ਇੱਕ ਇੰਟਲੈਕਚੁਅਲ ਪ੍ਰੋਸੈਸ ਕਹਿੰਦੇ ਹਾਂ। ਨੈਕਸਟ ਹੈਗਾ ਪ੍ਰਾਇਮਰੀ ਫੰਕਸ਼ਨ ਆਫ ਮੈਨੇਜਮੈਂਟ। ਪ੍ਰਾਇਮਰੀ ਹੁੰਦਾ ਮੇਨ ਫੰਕਸ਼ਨ। ਪਲੈਨਿੰਗ ਇਜ਼ ਦਾ ਫਸਟ ਐਂਡ ਪ੍ਰਾਇਮਰੀ ਫੰਕਸ਼ਨ ਆਫ ਮੈਨੇਜਮੈਂਟ। ਪਲੈਨਿੰਗ ਲੇਜ਼ ਡਾਊਨ ਦਾ ਫਾਊਂਡੇਸ਼ਨ ਫॉर द अदर फंक्शनस ऑफ मैनेजमेंट। फाउंडेशन ਹੁੰਦਾ ਨੀਂਵ ਰੱਖਣਾ, ਮਤਲਬ ਪਲੈਨਿੰਗ ਦੇ ਨਾਲ ਜਿਹੜੇ ਬਾਕੀ ਮੈਨੇਜਮੈਂਟ ਦੇ ਫੰਕਸ਼ਨ ਨੇ ਲਾਈਕ ਆਰਗੇਨਾਈਜ਼ਿੰਗ, ਸਟਾਫਿੰਗ, ਡਾਇਰੈਕਟਿੰਗ, ਕੰਟਰੋਲਿੰਗ, ਉਹਨਾਂ ਦੀ ਨੀਂਵ ਅੱਗੇ ਬਣਦੀ ਹੈ, ਠੀਕ ਆ। ਆਲ ਦ ਅਦਰ ਫੰਕਸ਼ਨਸ ਆਫ ਮੈਨੇਜਮੈਂਟ ਆਰ ਪਰਫੋਰਮਡ ਆਫਟਰ ਦ ਪਲੈਨਿੰਗ ਐਂਡ ਇਨ ਅਕੋਰਡੈਂਸ ਵਿਦ ਦ ਸਟੈਂਡਰਡਸ ਸਪੈਸੀਫਾਈਡ ਅੰਡਰ ਪਲੈਨਿੰਗ। ਸੋ ਜਿੰਨੇ ਵੀ ਮੈਨੇਜਮੈਂਟ ਦੇ ਬਾਕੀ ਕੰਮ ਨੇ ਜਾਂ ਫੰਕਸ਼ਨ ਨੇ ਉਹ ਪਲੈਨਿੰਗ ਤੋਂ ਬਾਅਦ ਹੀ ਪਰਫੋਰਮ ਹੁੰਦੇ ਆ, ਅਤੇ ਜਿਵੇਂ ਪਲੈਨਿੰਗ 'ਚ ਸਟੈਂਡਰਡ ਸੈੱਟ ਕੀਤੇ ਆ, ਠੀਕ ਆ, ਵੀ ਆਹ ਕੰਮ ਨੂੰ ਇਸ ਤਰੀਕੇ ਨਾਲ ਕੀਤਾ ਜਾਊਗਾ, ਉਸੇ ਤਰੀਕੇ ਨਾਲ ਹੁੰਦੇ ਆ ਉਹ। ਫੋਰ ਐਗਜ਼ਾਮਪਲ, without planning neither an appropriate structure can be set up for the organization nor appropriate employees can be appointed। ਸੋ ਹੁਣ ਦੇਖੋ ਆਪਾਂ ਆਰਗੇਨਾਈਜ਼ਿੰਗ ਦੇ ਵਿੱਚ ਸਟਰਕਚਰ ਬਾਰੇ ਪੜ੍ਹਦੇ ਹੁੰਦੇ ਹਾਂ, ਐਂਡ ਸਟਾਫਿੰਗ ਦੇ ਵਿੱਚ ਆਪਾਂ ਇੰਪਲੋਈਜ਼ ਨੂੰ ਜਿਹੜਾ ਜੋਬ 'ਤੇ ਰੱਖਣਾ ਉਹਦੇ ਬਾਰੇ ਪੜ੍ਹਦੇ ਹੁੰਦੇ ਹਾਂ। ਸੋ ਜੇ ਆਪਣੀ ਪਲੈਨਿੰਗ ਹੀ ਪ੍ਰੋਪਰ ਨਹੀਂ ਹੋਊਗੀ, ਨਾ ਤਾਂ ਸਾਡੀ ਆਰਗੇਨਾਈਜੇਸ਼ਨ ਦੀ ਸਟਰਕਚਰ ਵਧੀਆ ਬਣੂਗੀ, ਨਾ ਹੀ ਅਸੀਂ ਜਿਹੜੇ ਐਪਰੋਪ੍ਰੀਏਟ ਜਾਂ ਸਹੀ ਇੰਪਲੋਈਜ਼ ਆ ਉਹਨਾਂ ਨੂੰ ਅਪੁਆਇੰਟ ਕਰ ਸਕਾਂਗੇ। ਨੈਕਸਟ ਹੈ ਆਪਣੇ ਕੋਲੇ ਓਬਜੈਕਟਿਵ ਓਰੀਐਂਟਡ। ਐਵਰੀ ਆਰਗੇਨਾਈਜੇਸ਼ਨ ਹੈਜ਼ ਸਮ ਸਪੈਸੀਫਿਕ ਓਬਜੈਕਟਿਵ। ਹਰ ਇੱਕ ਸੰਸਥਾ ਦੇ ਕੁਛ ਆਪਦੇ ਗੋਲ ਹੁੰਦੇ ਆ, ਕੁਛ ਓਬਜੈਕਟਿਵ ਹੁੰਦੇ ਆ। ਪਲੈਨਿੰਗ ਇਜ਼ ਡਨ ਟੂ ਅਚੀਵ ਦੋਜ਼ ਓਬਜੈਕਟਿਵਸ। ਸੋ ਪਲੈਨਿੰਗ ਕਿਉਂ ਕੀਤੀ ਜਾਂਦੀ ਆ? ਉਹਨਾਂ ਓਬਜੈਕਟਿਵਸ ਨੂੰ ਅਚੀਵ ਕਰਨ ਲਈ ਕੀਤੀ ਜਾਂਦੀ ਆ। ਅੰਡਰ ਦ ਪ੍ਰੋਸੈਸ ਆਫ ਪਲੈਨਿੰਗ such plans are formulated which help the organization to achieve specific objective। ਸੋ ਪਲੈਨਿੰਗ ਦੇ ਅੰਡਰ ਇਸ ਤਰ੍ਹਾਂ ਦੇ ਪਲੈਨਸ ਨੂੰ ਬਣਾਇਆ ਜਾਂਦਾ ਵਾ ਕਿ ਅਸੀਂ ਜਿਹੜੀ ਆਰਗੇਨਾਈਜੇਸ਼ਨ ਦੇ ਉਹ ਸਪੈਸੀਫਿਕ ਓਬਜੈਕਟਿਵ ਆ ਉਹਨਾਂ ਨੂੰ ਅਚੀਵ ਕਰ ਸਕੀਏ। ਹੈਂਸ ਅਸੀਂ ਕਹਿ ਸਕਦੇ ਹਾਂ ਕਿ ਪਲੈਨਿੰਗ ਗੋਲ ਓਰੀਐਂਟਡ ਆ, ਐਂਡ ਇਹਦਾ ਮੇਨ ਓਬਜੈਕਟਿਵ ਹੁੰਦਾ ਜਾਂ ਮੇਨ ਏਮ ਹੁੰਦਾ ਕਿ ਅਸੀਂ ਆਰਗੇਨਾਈਜੇਸ਼ਨ ਦੇ ਓਬਜੈਕਟਿਵਸ ਨੂੰ ਅਚੀਵ ਕਰਨਾ। ਨੈਕਸਟ ਆਪਣੇ ਕੋਲ ਫੋਰਥ ਪੁਆਇੰਟ ਹੈ ਰੈਸ਼ਨਲ ਪ੍ਰੋਸੈਸ। ਦ ਪ੍ਰੋਸੈਸ ਆਫ ਪਲੈਨਿੰਗ ਇਜ਼ ਅ ਰੈਸ਼ਨਲ ਪ੍ਰੋਸੈਸ। Under it, efforts are made to achieve the objectives of the organization on the basis of rational plans। Rational plans मतलब बिना किसी भेदभाव तो, बिना किसी बायसनेस तो ਜਿਹੜੇ plans ਬਣਾਏ ਜਾਂਦੇ ਆ। So for example, through the process of planning, efforts are made for the success of the organization by making optimum utilization of resources। So ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਪਲੈਨਿੰਗ ਦਾ ਜਿਹੜਾ ਪ੍ਰੋਸੈਸ ਹੁੰਦਾ, ਅਸੀਂ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੀ ਆਰਗੇਨਾਈਜੇਸ਼ਨ ਦੇ ਅਸੀਂ ਪਲਾਨ ਬਣਾਏ ਜਾਣ ਜਾਂ ਕੋਈ ਵੀ ਆਪਾਂ ਕੰਮ ਕਰਨਾ ਵਾ ਤਾਂ ਉਹ 'ਚ ਅਸੀਂ ਆਪਟੀਮਮ ਯੂਜ਼ ਕਰੀਏ ਰਿਸੋਰਸਿਸ ਦਾ। ਮਤਲਬ ਵੱਧ ਤੋਂ ਵੱਧ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕੋਈ ਵੀ ਰਿਸੋਰਸ ਸਾਡਾ ਵੇਸਟ ਨਾ ਹੋਵੇ। ਨੈਕਸਟ ਹੈ ਰਿਜ਼ਲਟਸ ਇਨ ਐਫੀਸ਼ੀਐਂਸੀ ਐਂਡ ਇਕੋਨਮੀ। ਪਲੈਨਿੰਗ ਰਿਜ਼ਲਟਸ ਇਨ ਆਪਟੀਮਮ ਯੂਜ਼ ਆਫ ਰਿਸੋਰਸਿਸ। ਹੁਣ ਦੇਖੋ ਜਦੋਂ ਅਸੀਂ ਪਲੈਨਿੰਗ ਕਰਦੇ ਹਾਂ ਤਾਂ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਸਹੀ ਯੂਜ਼ ਕਰਦੇ ਹਾਂ ਰਿਸੋਰਸਿਸ ਦਾ, ਮਤਲਬ ਕੋਈ ਵੀ ਜਿਹੜਾ ਰਿਸੋਰਸ ਅਸੀਂ ਉਹਨੂੰ ਵੇਸਟ ਨਹੀਂ ਕਰਦੇ। ਇਟ ਹੈਲਪਸ ਟੂ ਅਚੀਵ ਐਫੀਸ਼ੀਐਂਸੀ ਐਂਡ ਇਕੋਨਮੀ ਇਨ ਦਾ ਯੂਜ਼ ਆਫ ਐਵਰੀ ਰਿਸੋਰਸ। ਸੋ ਪਲੈਨਿੰਗ ਕਰਕੇ ਜੇ ਆਪਾਂ ਕਿਸੇ ਚੀਜ਼ ਨੂੰ ਵਰਤਦੇ ਹਾਂ ਨਾ ਤਾਂ ਉਹਦੇ ਨਾਲ ਸਾਡੇ ਕੰਮ 'ਚ ਐਫੀਸ਼ੀਐਂਸੀ ਵੀ ਆਉਂਦੀ ਆ ਅਤੇ ਇਕੋਨਮੀ ਵੀ ਆਉਂਦੀ ਆ। ਮਤਲਬ ਇੱਕ ਤਾਂ ਖਰਚਾ ਘੱਟ ਹੁੰਦਾ, ਇੱਕੋ ਚੀਜ਼ ਸਮੇਂ 'ਤੇ ਕੰਮ ਪੂਰਾ ਹੋ ਜਾਂਦਾ। ਸੋ ਦਿਸ ਹੈਲਪਸ ਟੂ ਰਿਡਿਊਸ ਕੋਸਟ ਐਂਡ ਹੈਂਸ ਪ੍ਰੋਫਿਟਸ ਇਨਕਰੀਜ਼ਿਸ। ਸੋ ਇਹਦਾ ਕੀ ਫਾਇਦਾ ਮਿਲਦਾ ਆਪਾਂ ਨੂੰ? ਇਹਦੇ ਨਾਲ ਜਿਹੜੇ ਆਪਣੇ ਖਰਚੇ ਆ ਉਹ ਘੱਟ ਜਾਂਦੇ ਆ ਅਤੇ ਸਾਡੀ ਆਰਗੇਨਾਈਜੇਸ਼ਨ ਦੀ ਜਿਹੜੀ ਪ੍ਰੋਫਿਟਸ ਨੇ ਉਹ ਇਨਕਰੀਜ਼ ਹੋ ਜਾਂਦੇ ਆ। ਕੌਨਸੀਕੁਐਂਟਲੀ ਦ ਐਫੀਸ਼ੀਐਂਸੀ ਆਫ ਦ ਹੋਲ ਆਫ ਦ ਆਰਗੇਨਾਈਜੇਸ਼ਨ ਇੰਪਰੂਵਸ। ਇਹਦੇ ਨਾਲ ਪੂਰੀ ਸੰਸਥਾ ਦੀ ਆਰਗੇਨਾਈਜੇਸ਼ਨ ਦੀ ਜਿਹੜੀ ਐਫੀਸ਼ੀਐਂਸੀ ਆ ਉਹ ਇੰਪਰੂਵ ਹੁੰਦੀ ਆ। ਨੈਕਸਟ ਪੁਆਇੰਟ ਹੈ ਯੂਨੀਵਰਸਲ।
द प्रोसैस ऑफ प्लैनिंग इज़ यूनीवर्सल का मतलब है दुनिया के हर एक जगह हर एक ऑर्गेनाइजेशन के प्लैनिंग की जाती है। दिस इज़ नीड देयर इज़ नीड फॉर प्लैनिंग इन एवरी ऑर्गेनाइजेशन एवरी डिपार्टमेंट ऑफ द ऑर्गेनाइजेशन एंड वेरीअस लैवल्स ऑफ मैनेजमेंट। असल में जी प्लैनिंग है ये हर एक संस्था के चाहिए आ, ठीक है, इसकी जरूरत आ, तो हर एक संस्था के हर एक डिपार्टमेंट के इसकी जरूरत आ, तो ऑर्गेनाइजेशन के हर एक लैवल के उपर इसकी प्लैनिंग की जरूरत आ। हाउएवर देयर इज़ अ डिफरेंस इन नेचर एंड स्कोप ऑफ प्लैनिंग इन वेरियस ऑर्गेनाइजेशंस। सो ये किस तरह की प्लैनिंग आ तो वह दायरा किन्ना वा, वो किहड़े काम आउंदे आ, ये डिपेंड करता ऑर्गेनाइजेशनस के उपर, उन्होंने डिपार्टमेंट्स के उपर एंड एट वेरीअस लैवल्स ऑफ मैनेजमेंट। मतलब ऑर्गेनाइजेशन के वक्रे वक्रे लैवल के उपर किन्नी एक प्लैनिंग की जाऊगी, ठीक है। ये उन्होंने आपकी फील्ड के उपर डिपेंड करता भी वो किहड़ी टाइप का बिजनेस कर रहे हैं, नेचर पर डिपेंड करता बिजनेस की। फॉर एग्जाम्पल देयर इज़ अ डिफरेंस इन द प्रोसैस ऑफ प्लैनिंग इन कॉरपोरेट एंटरप्राइजेज एंड पब्लिक एंटरप्राइजेज। मतलब जे प्राइवेट कंपनियां या कोई पब्लिक कंपनियां उन्होंने विच प्लैनिंग का फर्क होगा। लाइकवाइज जिवें टॉप लैवल मैनेजमेंट के प्लैनस ने वो काहदे नाल रिलेटेड होंदे आ, द टॉप मैनेजमेंट प्लैनस अबाउट द होल ऑफ द ऑर्गेनाइजेशन। जी टॉप लैवल मैनेजमेंट होंदी है वो पूरी ऑर्गेनाइजेशन लई जिहड़े अपनी प्लैनिंग करती है, प्लैन बनाउंदी आ। जी मिडल लैवल मैनेजमेंट होंदी है ये कैरीज आउट डिपार्टमेंटल प्लैनिंग। सो मिडल लैवल मैनेजमेंट कल्ले कल्ले डिपार्टमेंट के अकॉर्डिंग प्लैनिंग करती है एंड लोअर लैवल मैनेजमेंट प्लैनस अबाउट डेली एक्टिविटीज़। जी सब तो नीचे वाली मैनेजमेंट होंदी है वो डेली एक्टिविटीज़ नाल रिलेटेड जिहड़ा काम आ उहनूं प्लैन करती है। नैक्सट है अपने को फ्यूचरिस्टिक अप्रोच, मतलब भविख नाल रिलेटेड अप्रोच होंदी है, मतलब फ्यूचर बारे सोचते हैं ये। प्लैनिंग इज़ कंसर्न होंदा रिलेटेड, प्लैनिंग इज़ रिलेटेड विद द फॉर्मुलेशन ऑफ प्लैन्स फॉर द फ्यूचर। अंडर द प्रोसैस ऑफ प्लैनिंग फोरकास्ट्स अबाउट द फ्यूचर आर ऑबटेन्ड एंड दैन एप्रोप्रिएट प्लैन्स आर फॉर्मुलेटेड ऑन द बेसिस ऑफ दीज फोरकास्ट्स। सो प्लैनिंग प्रोसैस के असीं की करते हैं, असीं भविख दे विच की हो सकदा उहदे नाल रिलेटेड फोरकास्ट करते हैं, दैन उस तो बाद असीं एप्रोप्रिएट प्लैनस फॉर्मुलेट करते हैं उन्होंने फोरकास्ट्स के बेसिस पे, मतलब अंदाज़ा लगा के फिर असीं प्लैन बनाने हैं। ऑन द बेसिस ऑफ प्लैनिंग एनी ऑर्गेनाइजेशन कैन ऑल्सो फेस प्रॉब्लम्स एंड चैलेंजिस इन द फ्यूचर। सो जरूरी नहीं है प्लैनिंग के नाल साडा फ्यूचर समूथली चलूगा, हो सकता साडी प्लैनिंग इदां दी होवे कि फ्यूचर दे विच सानूं काफ़ी प्रॉब्लम्स ते चैलेंजिस नूं फेस करना पवे। सो हैंस प्लैनिंग की आ यह हैगा रिजल्ट ऑफ फ्यूचरिस्टिक अप्रोच, मतलब प्लैनिंग की असीं भविख बारे अप्रोच करते हैं या फ्यूचर बारे अप्रोच करते हैं प्लैनिंग दे नाल। नैक्सट हैगा अपने को कॉन्टीन्यूअस प्रोसैस, कॉन्टीन्यूअस होंदा लगातार। The process of planning is a continuous process. Under it, every plan is made for a specific period of time. So ਇਹਦੇ अंडर की ਹੁੰਦਾ हर एक काम आ ਜਿਹੜਾ ਜਾਂ हर एक plan ਬਣਾਇਆ ਜਾਂਦਾ ਕੁਝ स्पैसिफिक ਸਮੇਂ ਲਈ ਬਣਾਇਆ ਜਾਂਦਾ। After that specific period of time, detailed analysis and evaluation of the plan are done. So ਜਦੋਂ ਉਹ ਸਮਾਂ ਲੰਘ ਜਾਂਦਾ ਉਸ ਤੋਂ ਬਾਅਦ ਫਿਰ ਤੋਂ ਜਿਹੜੇ ਪਹਿਲਾਂ plan ਬਣਾਏ ਹੁੰਦੇ ਆ ਉਹਨਾਂ ਦੀ analysis ਕੀਤੀ ਜਾਂਦੀ ਆ, ਉਹਨਾਂ ਨੂੰ evaluate ਕੀਤਾ ਜਾਂਦਾ। Then on the basis of this, a new plan is made for the future in accordance with the needs and circumstances। ਹੁਣ ਮੰਨ ਲਓ ਕੋਈ ਪੋਲਿਸੀਜ਼ ਵਗੈਰਾ ਚੇਂਜ ਹੋ ਗਈਆਂ, ਪਹਿਲਾਂ ਵਾਲੇ ਪਲਾਨਸ ਨੂੰ ਆਪਾਂ ਜਸਟ ਪਹਿਲਾਂ ਦੇਖਾਂਗੇ ਵੀ ਉਹਦੇ ਵਿੱਚ ਕੀ ਪੁਆਇੰਟਸ ਅਸੀਂ ਚੇਂਜ ਕਰ ਸਕਦੇ ਹਾਂ, ਤਾਂ ਨਵੀਆਂ ਪੋਲਿਸੀ ਦੇ ਅਕੋਰਡਿੰਗ ਕੋਈ ਪੁਆਇੰਟ ਚੇਂਜ ਕਰਕੇ ਫਿਰ ਆਪਾਂ ਆਪਦੇ ਭਵਿੱਖ ਦੀਆਂ ਜਿਹੜੀਆਂ ਸਰਕਮਸਟਾਂਸ ਜਾਂ ਨੀਡਸ ਦੇ ਅਕੋਰਡਿੰਗ ਉਹਨੂੰ ਬਣਾ ਲਾਂਗੇ ਪਲਾਨ ਨੂੰ, ਠੀਕ ਹੈ। ਮਤਲਬ ਫਿਊਚਰ ਦੇ ਲਈ ਆਪਾਂ ਉਹ ਪਲਾਨ ਬਣਾ ਲਾਂਗੇ ਚੇਂਜਸ ਕਰਕੇ। ਸੋ ਚੇਂਜਸ ਕੈਨ ਬੀ ਮੇਡ ਇਨ ਦ ਪਲਾਨ ਈਵਨ ਡਿਊਰਿੰਗ ਦ ਪੀਰੀਅਡ ਆਫ ਪਲਾਨ। मतलब जो असी प्लैन इंप्लीमेंट कर रहे हैं उस समय भी जे पॉसीबल है अकॉर्डिंग टू सिचुएशन तो असी चेंजिस कर सकते हैं। सो इस करके आप इनू कहते हैं कि प्लैनिंग की है एक कॉन्टीन्यूअस प्रोसैस का, मतलब जो असी प्लैन इंप्लीमेंट भी करता तो जे सानू नसैसरी लगता वा तो असी उदों भी उस चेंजिस कर सकते हैं। प्लैनिंग इज़ अ डिसीजन मेकिंग प्रोसैस। Under the process of planning, various alternative methods to perform any function are identified and then detailed analysis of every method is done. So planning ਦੇ ਵਿੱਚ ਕੀ ਹੁੰਦਾ ਵਾ ਕਿ ਅਸੀਂ ਬਹੁਤ ਸਾਰੇ alternative method ਪਹਿਲਾਂ ਦੇਖ ਲੈਂਦੇ ਹਾਂ। alternative method ਮਤਲਬ ਕਿਸੇ ਕੰਮ ਨੂੰ ਕਰਨ ਦੇ ਵੱਖਰੇ ਵੱਖਰੇ ਤਰੀਕੇ ਸੋਚ ਲੈਂਦੇ ਹਾਂ ਪਹਿਲਾਂ, ਫਿਰ ਅਸੀਂ ਉਹਨਾਂ ਨੂੰ ਕੀ ਕਰਦੇ ਹਾਂ ਆਈਡੈਂਟੀਫਾਈ ਕਰਨ ਤੋਂ ਬਾਅਦ ਅਸੀਂ ਉਹਨਾਂ ਦੀ ਡਿਟੇਲ ਦੇ ਵਿੱਚ ਐਨਾਲਿਸਿਸ ਕਰਦੇ ਹਾਂ, ਠੀਕ ਆ, ਉਹਨਾਂ ਨੂੰ ਚੈੱਕ ਆਊਟ ਕਰਦੇ ਹਾਂ ਕਿ ਇਹਨਾਂ 'ਚੋਂ ਵਧੀਆ ਕਿਹੜਾ ਹੋਊਗਾ। After this an appropriate method is chosen as per the needs and circumstances। ਹਾਲਾਤ ਦੇ ਹਿਸਾਬ ਨਾਲ, ਜ਼ਰੂਰਤ ਦੇ ਹਿਸਾਬ ਨਾਲ ਉਹਨਾਂ 'ਚੋਂ ਬੈਸਟ ਮੈਥਡ ਜਿਹੜਾ ਐਪਰੋਪਰੀਏਟ ਸਹੀ ਲੱਗਦਾ ਉਹਨੂੰ ਫਿਰ ਅਸੀਂ ਸਿਲੈਕਟ ਕਰ ਲੈਂਦੇ ਹਾਂ। ਇਨ ਫੈਕਟ ਦ ਨੀਡ ਫॉर ਪਲੈਨਿੰਗ ਅਰਾਈਜ਼ਸ ਓਨਲੀ ਵੈਨ ਦੇयर ਆਰ ਡਿਫਰੈਂਟ ਆਲਟਰਨੇਟਿਵ ਮੈਥਡਸ ਆਰ ਅਵੇਲੇਬਲ ਟੂ ਪਰਫੋਰਮ ਐਨੀ ਫੰਕਸ਼ਨ ਐਂਡ ਐਕਟੀਵਿਟੀ। ਅਸਲ 'ਚ ਪਲੈਨਿੰਗ ਕਰਨ ਦੀ ਕਹਿੰਦੇ ਜ਼ਰੂਰਤ ਉਦੋਂ ਹੀ ਪੈਂਦੀ ਆ ਜਦੋਂ ਇੱਕ ਕੰਮ ਨੂੰ ਕਰਨ ਦੇ ਕਾਫੀ ਸਾਰੇ ਵੱਖਰੇ ਵੱਖਰੇ ਤਰੀਕੇ ਹੋਣ।
ਠੀਕ ਆ, ਜਾਂ ਕਿਸੇ ਐਕਟੀਵਿਟੀ ਨੂੰ ਕਰਨ ਦੇ ਕਾਫੀ ਵੱਖਰੇ ਵੱਖਰੇ ਜਿਹੜੇ ਆਲਟਰਨੇਟਿਵ ਮੈਥਡ ਸਾਡੇ ਕੋਲ ਅਵੇਲੇਬਲ ਹੋਣ। ਇਫ ਦੇयर ਇਜ਼ ਓਨਲੀ ਵਨ ਆਲਟਰਨੇਟਿਵ ਦੈਨ ਦੇयर ਇਜ਼ ਨੋ ਨੀਡ ਫॉर ਪਲੈਨਿੰਗ। ਹੁਣ ਜੇ ਕਿਸੇ ਕੰਮ ਨੂੰ ਕਰਨ ਦਾ ਇੱਕੋ ਹੀ ਤਰੀਕਾ ਵਾ, ਉਸ ਤੋਂ ਇਲਾਵਾ ਹੋਰ ਕਿਸੇ ਤਰੀਕੇ ਨਾਲ ਉਹ ਕੰਮ ਹੁੰਦਾ ਹੀ ਨਹੀਂ, ਤਾਂ ਉੱਥੇ ਪਲੈਨਿੰਗ ਦੀ ਫਿਰ ਜ਼ਰੂਰਤ ਨਹੀਂ ਪੈਂਦੀ। ਸੋ ਇਟ ਮੀਨਸ ਦੈਟ ਪਲੈਨਿੰਗ ਇਜ਼ ਦ ਪ੍ਰੋਸੈਸ ਆਫ ਚੂਜ਼ਿੰਗ ਐਨ ਐਪਰੋਪਰੀਏਟ ਆਲਟਰਨੇਟਿਵ ਆਊਟ ਆਫ ਵੇਰੀਅਸ ਆਲਟਰਨੇਟਿਵਸ ਅਵੇਲੇਬਲ। ਅਸਲ ਦੇ ਵਿੱਚ ਪਲੈਨਿੰਗ ਕੀ ਹੈ, ਇੱਕ ਇੱਦਾਂ ਦੀ ਵਿਧੀ ਹੈ ਜਿਹਦੇ ਨਾਲ ਇੱਕ ਅਸੀਂ ਜਿਹੜਾ ਐਪਰੋਪਰੀਏਟ ਤਰੀਕਾ ਵਾ ਉਹਨੂੰ ਅਸੀਂ ਚੂਜ਼ ਕਰਦੇ ਹਾਂ, ਸਿਲੈਕਟ ਕਰਦੇ ਹਾਂ, ਕਿ ਇਹਦੇ ਵਿੱਚੋਂ ਕਾਫੀ ਸਾਰੇ ਆਲਟਰਨੇਟਿਵ ਜਿਹੜੇ ਸਾਡੇ ਕੋਲ ਅਵੇਲੇਬਲ ਆ ਉਹਨਾਂ ਦੇ ਵਿੱਚੋਂ। ਲਾਸਟ point है the idealistic approach. The process of planning is an idealistic process. Under it efforts are made by the organization to achieve the ideal situation. Ideal ਹੁੰਦਾ ਮਤਲਬ ਵੀ best situation ਜਿਹਦੇ ਵਿੱਚ ਹੋਰ ਕੋਈ changes ਨਾ ਹੋਣ। ਸੋ ਪਲੈਨਿੰਗ ਕਰਕੇ ਅਸੀਂ ਕੀ ਕਰਦੇ ਹਾਂ, ਉਹਦੀ ਔਰਗਨਾਈਜੇਸ਼ਨ ਦੇ ਵਿੱਚ ਇੱਕ ਆਈਡੀਅਲ ਸਿਚੁਏਸ਼ਨ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਲੈਨਿੰਗ ਆਲਸੋ ਹੈਲਪਸ ਇਨ ਦਾ ਆਪਟੀਮਮ ਯੂਜ਼ ਆਫ ਰਿਸੋਰਸਿਸ, ਦਸ ਪਲੈਨਿੰਗ ਇਜ਼ ਸੱਚ ਐਨ ਆਈਡੀਅਲਿਸਟਿਕ ਅਪਰੋਚ। ਸੋ ਪਲੈਨਿੰਗ ਦੀ ਹੈਲਪ ਦੇ ਨਾਲ ਅਸੀਂ ਜਿਹੜੇ ਰਿਸੋਰਸ ਆ ਉਹਨਾਂ ਦਾ ਆਪਟੀਮਮ ਯੂਜ਼ ਕਰ ਸਕਦੇ ਹਾਂ। ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਪਲੈਨਿੰਗ ਆ ਇਹ ਇੱਕ ਆਈਡੀਅਲਿਸਟਿਕ ਅਪਰੋਚ ਆ, ਮਤਲਬ ਇੱਕ ਬੈਸਟ ਮੈਥਡ ਨੂੰ ਜਾਂ ਇੱਕ ਬੈਸਟ ਸਿਚੁਏਸ਼ਨ ਨੂੰ ਔਰਗਨਾਈਜੇਸ਼ਨ ਦੇ ਵਿੱਚ ਇੰਪਲੀਮੈਂਟ ਕਰਨ ਦੇ ਵਿੱਚ ਆਪਾਂ ਨੂੰ ਹੈਲਪ ਕਰਦੀ ਆ planning।